ਪੰਜਾਬ ਵਿੱਚ ਸਿੱਖਿਆ ਮਹਿਕਮਾ ਹਮੇਸ਼ਾ ਵਿਵਾਦਾਂ ਵਿੱਚ ਹੀ ਰਿਹਾ, ਪਰ ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਓਪੀ ਸੋਨੀ ਤੋਂ ਇਸ ਮਹਿਕਮੇ ਨੂੰ ਖੋਹ ਕੇ ਵਿਜੇਂਦਰ ਸਿੰਗਲਾ ਨੂੰ ਸੌਂਪ ਦਿੱਤਾ, ਜਿਨ੍ਹਾਂ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਹੈ ਬਦਲੀਆਂ ਦੀ। ਹਮੇਸ਼ਾ ਸਰਕਾਰ ਤੇ ਬਦਲੀਆਂ ਨੂੰ ਲੈ ਕੇ ਪੱਖਪਾਤ ਦੇ ਇਲਜ਼ਾਮ ਲੱਗਦੇ ਰਹੇ ਨੇ, ਪਰ ਇਸ ਵਾਰ ਸਰਕਾਰ ਥੋੜਾ ਗੰਭੀਰ ਨਜ਼ਰ ਆ ਰਹੀ ਹੈ ਤੇ ਲੱਗਦਾ ਵੀ ਹੈ ਕਿ ਇਸ ਵਾਰ ਅਧਿਆਪਕਾਂ ਦਾ ਸਾਰਾ ਰੋਸਾ ਪੰਜਾਬ ਸਰਕਾਰ ਨਾਲ ਖਤਮ ਹੋ ਜਾਵੇਗਾ, ਕਿਉਂਕਿ ਕਿਹਾ ਜਾ ਰਿਹਾ ਕਿ ਨਵੀਂ ਤਬਾਦਲਾ ਨੀਤੀ ਨਾਲ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ ਕੀਤਾ ਜਾਵੇਗਾ। ਮੇਰਾ ਸਭ ਤੋਂ ਵੱਡਾ ਪ੍ਰਾਈਮ ਫੋਕਸ ਇਸ ਮਹਿਕਮੇ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਸੀ ਮੇਰੇ ਮਨ ਦੇ ਵਿੱਚ ਕਿ ਅਸੀਂ ਇੱਕ ਬਹੁਤ ਲੰਬੇ ਸਮੇਂ ਤੋਂ ਇੱਕ ਡਿਮਾਂਡ ਸੀ ਕਿ ਜਿਹੜੀ ਟੀਚਰਸ ਦੀ ਟਰਾਂਸਫਰ ਦੀ ਪਾਲਿਸੀ ਹੈ ਉਸਨੂੰ ਅਸੀਂ ਆਪਣੇ ਪੰਜਾਬ ਵਿੱਚ ਇੰਪਲੀਮੈਂਟ ਕਰੀਏ, ਔਰ ਸਾਡੀ ਸਰਕਾਰ ਦੇ ਵਾਅਦਾ ਵੀ ਸੀ, ਔਰ ਇਸੇ ਕਰਕੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਸ ਪਾਲਿਸੀ ਨੂੰ ਕੈਬਨਿਟ ਨੇ ਮਨਜ਼ੂਰ ਕੀਤਾ। ਇਸ ਕਰਕੇ ਸਾਰੀ ਗੱਲਾਂ ਨੂੰ ਦੇਖਦੇ ਹੋਏ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਇਸ ਟ੍ਰਾਂਸਫਰ ਪਾਲਿਸੀ ਨੂੰ ਇਸੇ ਸਾਲ ਤੋਂ ਅਸੀਂ ਇੰਪਲੀਮੈਂਟ ਕਰੀਏ, ਤਾਂ ਭਾਵੇਂ ਇਹਦੇ ਥੋੜ੍ਹੇ ਜਿਹੇ ਚੈਲੇਂਜਸ ਸੀਗੇ, ਅਸੀਂ ਉਸ ਚੈਲੇਂਜਸ ਨੂੰ ਓਵਰਕਮ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਅੱਜ ਅਸੀਂ ਇਸ ਪਾਲਿਸੀ ਨੂੰ ਪਬਲਿਕ ਡੋਮੇਨ ਦੇ ਵਿੱਚ ਲੈ ਕੇ ਆ ਰਹੇ ਹਾਂ। ਅੱਜ ਤੋਂ ਪੰਜਾਬ ਸਰਕਾਰ ਨੇ ਟੀਚਰਸ ਟ੍ਰਾਂਸਫਰ ਪਾਲਿਸੀ ਨੂੰ ਨੋਟੀਫਾਈ ਕਰਕੇ ਉਹਨੂੰ ਪਬਲਿਕ ਡੋਮੇਨ ਦੇ ਵਿੱਚ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਅਪਲੋਡ ਕਰਾਂਗੇ। ਨਵੀਂ ਤਬਾਦਲਾ ਨੀਤੀ 2019 ਮੁਤਾਬਕ ਅਧਿਆਪਕ ਆਪਣੀ ਬਦਲੀ ਲਈ ਹਰ ਸਾਲ 15 ਜਨਵਰੀ ਤੋਂ 15 ਫਰਵਰੀ ਤੱਕ ਆਨਲਾਈਨ ਅਪਲਾਈ ਕਰ ਸਕਣਗੇ। ਮਹਿਕਮਾ ਮੈਰਿਟ ਦੇ ਆਧਾਰ ਤੇ ਹਰ ਸਾਲ ਮਾਰਚ ਦੇ ਦੂਜੇ ਹਫ਼ਤੇ ਬਦਲੀਆਂ ਦੇ ਹੁਕਮ ਜਾਰੀ ਕਰੇਗਾ। ਦੋ ਗੇੜਾਂ ਵਿੱਚ ਬਦਲੀਆਂ ਹੋਣਗੀਆਂ। ਪਹਿਲੇ ਗੇੜ ਵਿੱਚ ਬਦਲੀਆਂ ਮਗਰੋਂ ਜੋ ਸਟੇਸ਼ਨ ਖਾਲੀ ਹੋਣਗੇ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਭਰਿਆ ਜਾਵੇਗਾ। ਗੰਭੀਰ ਬਿਮਾਰੀਆਂ ਤੋਂ ਪੀੜਤਾਂ ਤੇ ਅੰਗਹੀਣਾਂ ਦੀ ਬਦਲੀ ਦੀ ਅਰਜ਼ੀ ਪੂਰੇ ਸਾਲ ਵਿਚਾਰੀ ਜਾ ਸਕੇਗੀ। ਨਵੀਂ ਨੀਤੀ ਵਿੱਚ 250 ਅੰਕ ਰੱਖੇ ਗਏ ਨੇ, ਜਿਨ੍ਹਾਂ ਦੇ ਆਧਾਰ ਤੇ ਅਧਿਆਪਕਾਂ ਦੇ ਤਬਾਦਲੇ ਕੀਤੇ ਜਾਣੇ ਨੇ। ਉਹਨਾਂ ਚੋਂ ਘੱਟੋ ਘੱਟ 95 ਅੰਕਾਂ ਵਾਲੇ ਅਧਿਆਪਕਾਂ ਦੀ ਅਰਜ਼ੀ ਤਬਾਦਲੇ ਲਈ ਤਰਜੀਹ ਰਹੇਗੀ। 20 ਤਰੀਕ ਨੋਟੀਫਿਕੇਸ਼ਨ ਆਫ ਐਕਚੁਅਲ ਵੈਕੈਂਸੀ 26 ਤਰੀਕ ਨੂੰ ਅਸੀਂ ਕਰ ਦਿਆਂਗੇ। ਆਬਜੈਕਸ਼ਨ 27 ਤਰੀਕ ਤੋਂ ਲੈ ਕੇ 1 ਜੁਲਾਈ ਤੱਕ, ਜਿਹੜੇ ਜ਼ੋਨਸ ਹੈ ਉਹਨਾਂ ਦੇ ਆਬਜੈਕਸ਼ਨ ਅਸੀਂ 27 ਜੂਨ ਤੋਂ ਲੈ ਕੇ 1 ਜੁਲਾਈ ਤੱਕ ਅਸੀਂ ਆਬਜੈਕਸ਼ਨ ਅਸੀਂ ਮੰਗਾਂਗੇ, ਅਤੇ ਜਿਹੜੇ ਆਬਜੈਕਸ਼ਨ ਦੇ ਉੱਪਰ ਡਿਸੀਜਨਸ ਹੈ ਉਹ 2 ਤਰੀਕ ਨੂੰ ਮੁਕੰਮਲ ਹੋ ਜਾਣਗੇ, ਅਤੇ 3 ਤਰੀਕ ਨੂੰ ਜ਼ੋਨਸ ਨੋਟੀਫਾਈ ਹੋ ਜਾਣਗੇ ਸਾਰੇ ਪੰਜਾਬ ਦੇ ਵਿੱਚ, ਔਰ 4 ਤਰੀਕ ਤੋਂ ਲੈ ਕੇ 11 ਤਰੀਕ ਤੱਕ 7 ਦਿਨ ਦੇ ਵਿੱਚ ਸਾਰੇ ਬੰਦੇ ਆਪਣੀ ਆਨਲਾਈਨ ਐਪਲੀਕੇਸ਼ਨ ਫੋਰ ਟ੍ਰਾਂਸਫਰ ਅਪਲਾਈ ਕਰ ਸਕਣਗੇ, ਅਤੇ 12 ਤਰੀਕ ਨੂੰ ਅਸੀਂ ਜਦੋਂ 11 ਤਰੀਕ ਨੂੰ ਮੁਕੰਮਲ ਹੋ ਗਿਆ, 12 ਤਰੀਕ ਨੂੰ ਜਿੰਨੀਆਂ ਐਪਲੀਕੇਸ਼ਨਾਂ ਪਹਿਲੇ 7 ਦਿਨ ਚਾਹਣਗੀਆਂ ਫਰੋਮ 4th ਜੁਲਾਈ ਟੂ 11th ਜੁਲਾਈ, 12 ਜੁਲਾਈ ਨੂੰ ਅਸੀਂ ਉਹ ਸਾਰੇ ਆਰਡਰਸ ਨੂੰ ਇਸ਼ੂ ਕਰ ਦਾਂਗੇ, ਤਾਂ ਕਿ 13 ਤਰੀਕ ਤੱਕ ਦੁਬਾਰਾ ਸੈਕਿੰਡ ਰਾਊਂਡ ਅਸੀਂ ਨੋਟੀਫਾਈ ਕਰ ਸਕੀਏ ਕਿ ਜੀ ਆਹ ਵਾਲੀਆਂ ਸੀਟਾਂ ਸਾਡੇ ਕੋਲ ਦੁਬਾਰਾ ਵੇਕੈਂਟ ਆ ਗਈਆਂ। 15 ਤੋਂ ਲੈ ਕੇ 22 ਤੱਕ ਅਸੀਂ ਸੈਕਿੰਡ ਰਾਊਂਡ ਆਫ ਟ੍ਰਾਂਸਫਰਸ ਦੀ ਐਪਲੀਕੇਸ਼ਨ ਨੂੰ ਅਸੀਂ ਸੀਕ ਕਰਾਂਗੇ ਲੋਕਾਂ ਤੋਂ, ਔਰ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ 23 ਤਰੀਕ ਨੂੰ ਫਿਰ ਅਸੀਂ ਸਾਰੇ ਉਸ ਨੂੰ ਇਸ਼ੂ ਕਰ ਦਾਂਗੇ, ਐਂਡ ਟਿਲ 31st ਆਫ ਜੁਲਾਈ ਜਿੰਨੇ ਅਸੀਂ ਸਬਸੀਕੁਐਂਟ ਰਾਊਂਡ ਕਰ ਸਕਾਂਗੇ, ਸੋ ਦੈਟ ਵੀ ਆਰ ਏਬਲ ਟੂ ਗਿਵ ਰਿਲੀਫ ਐਂਡ ਬੈਨੀਫਿਟ ਟੂ ਮੈਕਸੀਮਮ ਨੰਬਰ ਆਫ ਪੀਪਲ। ਸੋ ਹੁਣ ਵੇਖਣਾ ਹੋਵੇਗਾ ਕਿ ਇਸ ਨਵੀਂ ਤਬਾਦਲਾ ਨੀਤੀ ਨਾਲ ਅਧਿਆਪਕਾਂ ਦੇ ਗਿਲੇ ਸ਼ਿਕਵੇ ਵਾਕਈ ਦੂਰ ਹੋਣਗੇ ਜਾਂ ਨਹੀਂ। ਚੰਡੀਗੜ੍ਹ ਤੋਂ ਠਾਕੁਰ ਅਮਨਦੀਪ ਸਿੰਘ ਦੀ ਰਿਪੋਰਟ, ਡੇਲੀ ਪੋਸਟ, ਪੰਜਾਬੀ।
ਕੈਨੇਡਾ SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ IELTS ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS ਸਕੀਮ ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।